ਤੁਸੀਂ ਦੋਨੋਂ ਕਿੱਧਰ ਨੂੰ ਚਲੇ ਹੋ? ਧੀਰਨ ਕਿੱਧਰ, ਕਿੱਥੇ? ਇੱਧਰ ਆ ਜਾਓ। ਸੋ ਇੱਕ ਵਾਰੀ ਇਹਨਾਂ ਵਾਸਤੇ ਜ਼ੋਰਦਾਰ ਤਾਲੀਆਂ ਮਾਰ ਦਿਓ ਤੁਹਾਨੂੰ ਦੋਨਾਂ ਨੂੰ। ਤੁਹਾਨੂੰ ਦੋਨਾਂ ਨੂੰ ਵੇਖਿਆ ਤੇ ਇਹ ਖਿਆਲ ਆਇਆ ਕਿ ਇੰਨਾ ਭੈੜਾ ਖਿਆਲ ਕਿਉਂ ਆਇਆ? ਆ ਮਾਈਕ ਦੀ ਹੀ ਡਿਮਾਂਡ ਕਰੀ ਚਲੀ ਜਾਂਦਾ। ਵੈਸੇ ਇਹ ਮੈਂ ਤੁਹਾਨੂੰ ਦੱਸ ਦਿੰਦੀ ਤੇ ਇੱਧਰ ਦੀਦਾਰ ਗਿੱਲ ਮੇਰੇ ਪ੍ਰੋਗਰਾਮ ਪ੍ਰੀਤੋ ਟੌਪ 10 ਦੇ ਵਿੱਚ ਧੀਰਜ ਨੇ ਮੇਰੇ ਨਾਲ ਕਈ ਵਾਰ ਆ ਕੇ ਐਕਟ ਕੀਤਾ, ਦੀਦਾਰ ਨੇ, ਤੇ ਪ੍ਰੋਗਰਾਮ ਲਾਫਟਰ ਦੇ ਮਾਸਟਰ ਦੇ ਵਿੱਚ ਇਹ ਦੋਨੋਂ ਮੁੰਡੇ ਬਹੁਤ ਜ਼ਿਆਦਾ ਛਾਏ ਸੀ ਅਤੇ ਅੱਜ ਵਰਲਡ ਵਾਈਡ ਲੈਵਲ ਦੇ ਉੱਤੇ ਕਈ ਇਹਨਾਂ ਨੇ ਸ਼ੋਜ਼ ਕੀਤੇ ਨੇ, ਕਈ ਫਿਲਮਾਂ ਦੇ ਵਿੱਚ। ਮੈਂ ਚਾਹਾਂਗੀ ਕਿ ਇਸ ਤੋਂ ਪਹਿਲਾਂ ਕਿ ਮੈਂ ਇਹਨਾਂ ਦੇ ਬਾਰੇ ਹੋਰ ਕੁਝ ਦੱਸਾਂ, ਸਰਪੰਚ ਸਾਹਿਬ ਔਰ ਸਾਰੇ ਇੱਧਰ ਤੁਹਾਨ ਅਜ਼ੀਜ਼ ਮਹਿਮਾਨ ਇੱਕ ਵਾਰ ਫਿਰ ਤੋਂ ਜੀ ਤੁਹਾਡੇ ਸਾਰਿਆਂ ਦਾ ਨਿੱਘੀ ਜੀ ਆਇਆਂ ਨੂੰ, ਨਾਲ ਨਾਲ ਹੋਰ ਇਕੱਠ ਵੱਧਦਾ ਚਲਾ ਜਾ ਰਿਹਾ। ਸੋ ਦੀਦਾਰ ਕੀ ਹੋਇਆ? ਕੁਛ ਨਹੀਂ, ਬਸ ਸਿੱਪੀ ਬਾਈ ਨੂੰ ਫੋਨ ਕੀਤਾ, ਕਹਿੰਦਾ 5 ਮਿੰਟ 'ਚ ਪਹੁੰਚ ਗਿਆ। ਮੈਂ ਕਿਹਾ 5 ਮਿੰਟ ਮੈਂ ਚੱਲ ਬਾਈਆਂ ਨਾਲ ਗੱਲਬਾਤ ਸਾਂਝੀ ਕਰ ਲਾਂ। ਵਾਹ ਵਾਹ, ਕੀ ਬਾਤ ਹੈ! ਤੇ ਕੀ ਹੋਇਆ, ਤੁਸੀਂ ਬੜੇ ਚੁੱਪ ਚਾਪ ਜੇ ਖੜੇ ਕਿਉਂਕਿ ਮਾਈਕ ਨਹੀਂ ਤੁਹਾਡੇ ਕੋਲ? ਹਾਂਜੀ, ਮਾਈਕ ਨਹੀਂ ਮੇਰੇ ਕੋਲ। ਮੈਂ ਇਹੀ ਦੱਸਣਾ ਸੀ, ਬਹੁਤ ਬਹੁਤ ਧੰਨਵਾਦ ਮੇਰੇ ਸਾਰੇ ਇਲਾਕੇ ਵਾਲਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਪ੍ਰੀਤੋ ਜੀ ਤੁਹਾਨੂੰ ਦੱਸਣਾ ਸੀ ਕਿ ਅੱਜ ਕੱਲ੍ਹ ਮੈਂ ਵੀ ਤੁਹਾਡੇ ਬਿਲਕੁਲ ਕੋਲ ਮੋਹਾਲੀ ਸ਼ਿਫਟ ਹੋ ਗਿਆ ਜੀ। ਓਹੋ, ਤਾਂ ਹੀ ਮੈਂ ਕਹਾਂ ਸਾਡੇ ਸ਼ਹਿਰ 'ਚ ਨਗੰਦ ਕਿਉਂ ਪਿਆ ਹੋਇਆ? ਗੱਲ ਮੈਨੂੰ ਸਮਝ ਨਹੀਂ ਆਈ ਵੀ ਜੰਗਲ ਪਾਣੀ ਤੇ ਮੈਂ ਆਪਣੀ ਫਲਾਸ 'ਚ ਜਾਣਾ, ਇਹਨਾਂ ਦੇ ਸ਼ਹਿਰ 'ਚ ਕਿੱਦਾਂ ਗੰਦ ਪੈ ਗਿਆ? ਥੈਂਕ ਯੂ ਸੋ ਮਚ ਪ੍ਰੀਤੋ, ਅੰਸ਼ੂ ਸਾਨੀ ਇਹਨਾਂ ਦਾ ਨਾਮ ਹੈ ਸਿੱਧਾ। ਪ੍ਰੀਤੋ, ਤੁਸੀਂ ਸਾਰਿਆਂ ਨੇ ਗਾਇਆ ਇਹਨਾਂ ਦਾ ਪ੍ਰੀਤੋ ਟੌਪ 10 ਸ਼ੋਅ, ਬਹੁਤ ਹਿੱਟ ਗਿਆ ਸੀਗਾ ਅਤੇ ਮੈਂ ਬਹੁਤ ਧੰਨਵਾਦੀ ਹਾਂ ਸਰਦਾਰ ਮਨਜੀਤ ਸਿੰਘ ਮੰਨਾ, ਸਾਡੇ MLA ਸਾਹਿਬ ਰਣਜੀਤ ਭਾਅ ਜੀ, ਹਰਜੀਤ ਭਾਅ ਜੀ ਅਤੇ ਸਮੂਹ ਪਿੰਡ ਵਾਸੀ, ਜਿੰਨੇ ਵੀ ਦੂਰ ਦੂਰ ਤੋਂ ਮੇਰੇ ਵੀਰ ਭੈਣਾਂ ਸਾਰੇ ਸਾਨੂੰ ਦੇਖਣ ਆਏ ਨੇ, ਜਿੰਨੇ ਵੀ ਸਾਡੇ ਵੀਰ, ਤੁਹਾਡੇ ਕਰਕੇ ਹੀ ਅਸੀਂ ਆ ਮਾਝੇ ਵਾਲਿਆਂ ਦਾ ਜਿਹੜਾ ਰਿਸਪੌਂਸ ਹੈ ਨਾ ਉਹ ਕਿਤੇ ਨਹੀਂ ਮਿਲਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਇੱਕ ਵਾਰੀ ਤਾੜੀ ਮਾਰੋ ਖਿੱਚ ਕੇ, ਫਿਰ ਦਰਦਾਰ ਤੇ ਮੈਂ ਸ਼ੁਰੂ ਕਰੀਏਗਾ। ਜੈ ਹਿੰਦ ਜੀ ਸਾਰਿਆਂ ਨੂੰ। ਮਿੰਟ 5 ਜਿੰਨੇ ਚਿਰ ਨੂੰ ਬਾਈ ਹੋਣੀ ਤੁਰ ਪਏ ਆ ਮੰਤਰੀ ਸਾਹਿਬ ਦੇ ਘਰੋਂ, ਜਿੰਨੇ ਚਿਰ ਨੂੰ ਇੱਥੇ ਹੋਣਾ, ਜੇ ਕੋਈ ਗੱਲ ਚੰਗੀ ਲੱਗੇ ਤਾੜੀ ਮਾਰ ਦਿਓ, ਨਹੀਂ ਅਗਲੀ ਵਾਰੀ ਫੇਰ ਆ ਜਾਵਾਂਗੇ, ਤੁਸੀਂ ਮੇਲੇ ਵੇਖਣੋ ਨਹੀਂ ਹਟਣਾ, ਮੈਂ ਲਾਉਣੋ ਨਹੀਂ ਹਟਣਾ। ਇੱਦਾਂ ਹੀ ਆਖੀ ਜਾਂਦਾ, ਮੇਰੀਆਂ ਭੈਣਾਂ ਬੈਠੀਆਂ, ਮੰਮਾ ਭੈਣਾਂ ਇੱਧਰ ਹੀ, ਮੇਰੇ ਵੀਰ ਆ ਸਾਰੇ, ਹਨੇਰਾ ਕੀ ਮਾਸਾ ਹੋ ਗਿਆ ਨਾ, ਪਤਾ ਨਹੀਂ ਲੱਗਣ ਡਿਆ। ਅੱਛਾ, ਕਿੱਦਾਂ ਦੀ ਸੁਣਨੀ? ਮੰਤਰੀਆਂ ਦੀ ਸੁਣਨੀ, ਪੁਲਿਸ ਦੀ ਸੁਣਨੀ, ਨਿਆਣਿਆਂ ਦੀ ਸੁਣਨੀ, ਸਿਆਣਿਆਂ ਦੀ ਸੁਣਨੀ? ਦੱਸ ਮੇਰਾ ਭਰਾ, ਮੰਤਰੀਆਂ ਦੀ, ਮੰਤਰੀ ਸਾਹਿਬ ਇੱਥੇ ਆ ਜੀ, ਉਹਨਾਂ ਨੇ ਆਉਂਦੇ ਸੁਣਾ ਦਿੰਦਾ ਕਿਉਂ, ਚੱਲ ਸਰਪੰਚਾਂ ਦੀ ਵੀ ਸੁਣਾ ਕੇ ਜਾਵਾਂਗੇ, ਟੈਨਸ਼ਨ ਨਾ ਲਓ, ਤੁਹਾਡੇ ਸਰਪੰਚ ਵੀ ਬੜੇ ਆ ਨਾ। ਮੰਤਰੀਆਂ ਦੀ ਬੱਸ ਜਾਂਦੀ ਸੀਗੀ ਸੰਤ ਸਾਹਿਬ ਸਾਡੀ, ਹੈਲੋ ਸੰਧੂ ਸਾਹਿਬ ਸਾਡੀ ਵਾਰੀ ਇੱਦਾਂ ਸੰਧੂ ਸਾਹਿਬ ਜਿੰਦਾਬਾਦ, ਜਿਨ੍ਹਾਂ ਦੇ ਕਰਕੇ ਤੁਹਾਡੇ ਤੱਕ ਆਵਾਜ਼ ਪਹੁੰਚ ਰਹੀ। ਲਓ ਜੀ ਮੰਤਰੀਆਂ ਦੀ ਇੱਕ ਗੱਲ, ਉਦੋਂ ਬਾਅਦ ਅੱਗੇ ਗੱਲਾਂ ਕਰਦੇ ਦੋ ਚੱਕ। ਇੱਧਰ ਮੰਤਰੀਆਂ ਦੀ ਬੱਸ ਭਰੀ ਜਾਂਦੀ ਸੀਗੀ ਦਿੱਲੀ ਇਲੈਕਸ਼ਨਾਂ ਦੇ ਵਿੱਚ, ਉਹ ਬੱਸ ਨੀਵੇਂ ਥਾਂ ਡੇਪੀ, ਸਾਰੇ ਮੰਤਰੀ ਪਲਟ ਗਏ ਉੱਥੇ, ਪੁਲਿਸ ਗਈ ਅਗਲੇ ਦਿਨ, ਆਉਂਦੇ ਉਹ ਲਾਗੇ ਜਿਹੜੇ ਪੱਠੇ ਪੁੱਠੇ ਵੜਦੇ, ਆਉਂਦੇ ਕੋਈ ਮੰਤਰੀ ਬਚਿਆ ਨਹੀਂ, ਆਉਂਦੇ ਨਹੀਂ ਭਾਅ ਜੀ, ਆਵਾਜ਼ਾਂ ਤਾਂ ਆਉਂਦੀਆਂ ਸੀ ਇੱਕ ਦੋ ਦੀਆਂ ਵਿੱਚਾਂ, ਬਚਾਓ ਬਚਾਓ, ਪਰ ਮੈਂ ਬਹੁਤ ਹੀ ਮਿੱਟੀ ਵੱਢ ਕੱਢਿਆ ਨਹੀਂ, ਆਉਂਦਾ ਮੈਂ ਹਾਂ ਝੂਠ ਹੀ ਮਾਰਦੇ ਹੋਣੇ ਆ, ਕਿੱਥੇ ਬਚੇ ਹੋਣੇ ਆ। ਥੈਂਕ ਯੂ, ਥੈਂਕ ਯੂ ਜੀ ਰਮਨ ਭਾਅ ਜੀ, ਥੈਂਕ ਯੂ, ਬਹੁਤ ਸੋਹਣੀ। ਹਾਂਜੀ, ਪੁਲਿਸ ਵਾਲੇ ਲੱਗਦੀ ਕੋਈ ਪੁਲਿਸ ਵਾਲੇ ਨੇ ਘੱਟੀ? ਅੱਛਾ, ਪ੍ਰੀਤਿੰਦਰ ਭਾਅ ਜੀ ਕਿੱਥੇ? ਪ੍ਰੀਤਿੰਦਰ ਭਾਅ ਜੀ ਵੇਖ ਲਓ, ਤਾਂ ਗੱਲਾਂ ਹੀ ਤੁਹਾਡੀਆਂ ਸੁਣਨੀਆਂ, ਕੀ ਕਰੋ ਦੱਸੋ। ਲੈ ਫਿਰ ਮੈਂ ਸ਼ੁਰੂ ਕਰਦਾ, ਸਾਡੇ ਬੜੇ ਨਵੇਂ ਦੀ ਸੁਣਨੀ ਕਿ ਪੁਰਾਣੇ ਦੀ ਸੁਣਨੀ? ਇੱਥੇ ਵੀ ਜ਼ਿਆਦਾ ਹੀ ਲੱਗਦੀ, ਪਤਾ ਕਿ ਮੇਰਾ ਵੱਡਾ ਭਰਾ ਭਰਤੀ ਹੋਵੇ, ਭਰਤੀ ਹੋਵੇ ਤੁਹਾਡੇ ਲੋਕਲ ਏਰੀਏ ਤੋਂ, ਇਹਦਾ ਭਰਾ ਹੋ ਗਿਆ ਭਰਤੀ ਦੇ, ਖਡੂਰ ਸਾਹਿਬ ਡਿਊਟੀ ਲਾ ਗਈ ਲੋਕਲ ਚੌਂਕ 'ਚ, ਹੁਣ ਨਵੇਂ ਮੁੰਡਿਆਂ ਨੂੰ ਗੰਨ ਤੇ ਦਿੰਦੇ, ਡੰਡਾ ਹੀ ਦਿੰਦੇ ਆ, ਉਹਨੂੰ ਡੰਡਾ ਦਿੱਤਾ ਤੇ ਢੋਲ ਲਾ ਕੇ ਖਲੋਤਾ, ਉਧਰੋਂ ਕੁੱਤਾ ਪੈ ਗਿਆ, ਕੁੱਤੇ ਨੂੰ ਉੱਦਾਂ ਨਹੀਂ ਡਰਾਇਆ, ਉਹਨੂੰ ਡੰਡਾ ਮਾਰਤਾ ਕਰਕੇ ਉਹ ਕੁੱਤਾ ਅੰਤਰਾ ਡੰਡਾ ਲੈ ਕੇ ਭੱਜ ਗਿਆ, ਹੁਣ ਪਿੱਛੇ ਪਿੱਛੇ ਭੱਜਿਆ ਜਾਂਦਾ, ਲੋਕੀ ਕਹਿੰਦੇ ਭਾਅ ਜੀ ਡੰਡਾ ਲੈ ਕੇ ਭੱਜ ਗਿਆ, ਆਂਦਾ ਨਹੀਂ ਵੀਰੇ ਡੰਡਾ ਲੈ ਕੇ ਨਹੀਂ ਭੱਜਿਆ, ਇਹਨੇ ਮੈਨੂੰ ਦੱਸਣਾ ਵੀ ਤੇਰੀ ਡਿਊਟੀ ਕਿਹੜੇ ਚੌਂਕ 'ਚ ਆ। ਬਹੁਤ ਸੋਹਣੀ ਗੱਲ। ਅੱਛਾ ਦੀਦਾਰ, ਦੀਦਾਰ ਮੇਰਾ ਵੀਰ ਪੁਲਿਸ ਵਾਲਾ ਦੀ ਗੱਲ, ਇਹਦਾ ਭਰਾ ਵੀ ਵੱਡਾ ਨਾ, ਉਹ ਮੇਰਾ ਤਾਂ ਨਵਾਂ ਨਵਾਂ ਆਇਆ, ਇਹਦਾ ਥੋੜ੍ਹਾ ਵੱਡਾ ਇੱਥੋਂ, ਅਤੇ ਉਹ ਪੁਰਾਣੇ ਹਿਸਾਬ ਦੇ ਨਾਲ ਥੋੜ੍ਹਾ ਜਿਹਾ ਢਿੱਡ ਥੋੜ੍ਹਾ ਜਿਹਾ ਵੱਡਾ ਸੀਗਾ, ਮੈਂ ਇਹਨਾਂ ਦੇ ਘਰ ਗਿਆ, ਮੈਨੂੰ ਕਹਿੰਦਾ ਧੀਰਜ ਤੂੰ ਬੜਾ ਸਿੱਧਾ ਜਿਹਾ ਪਤਲਾ ਜਿਹਾ, ਯਾਰ ਮੈਨੂੰ ਵੀ ਦੱਸ ਮੈਂ ਇੱਦਾਂ ਦਾ ਹੋਣਾ, ਮੈਂ ਕਿਹਾ ਭਾਅ ਜੀ ਖੇਡਾਂ ਖੇਡਿਆ ਕਰੋ, ਉਹਦੇ ਨਾਲ ਬੰਦਾ ਪਤਲਾ ਹੁੰਦਾ। ਮਹੀਨੇ ਬਾਅਦ ਮੈਂ ਇਹਨਾਂ ਦੇ ਘਰ ਫੇਰ ਗਿਆ,
ते आंदा यार तू ते झूठ ही बोल गया, मैनू तो महीना हो गया खेड़दे नूं, मैं पतला नहीं होया। मैं भाजी खेड़ केड़ी खेड़दे? आंदा चिड़ी उड़का आउट। ਧੰਨਵਾਦ ਧੰਨਵਾਦ ਭਾਜੀ, ਮੈਂ ਕਿਹਾ ਚਿੜੀ ਉਡਕਾ ਆਉਣਾ। ਥੈਂਕ ਯੂ ਸੋ ਮਚ ਭਾਜੀ ਹਰਜੀਤ ਭਾਜੀ, ਜਰਾਵਰ ਭਾਜੀ, ਹਰਜੀਤ ਭਾਜੀ ਮੈਂਬਰ ਸਾਹਿਬ। ਇਹ ਸਿੱਪੀ ਦੇਣ ਤੋਂ ਪਹਿਲਾਂ ਪਹਿਲਾਂ ਸਾਨੂੰ ਕਰ ਲੈਣ ਦਿਓ ਇਕੱਠੇ ਥੋੜ੍ਹੇ ਬਹੁਤੇ, ਮੁੜ ਕੇ ਸਿੱਪੀ ਪਤੰਦਰ ਆ ਗਿਆ ਤੇ ਉਹਨਾਂ ਨੂੰ ਦੇਣੇ ਸ਼ੁਰੂ ਕਰ ਦੇਣੇ। ਸਾਡਾ ਮੇਰਾ ਵੀਰ ਗਗਨਦੀਪ ਕੰਗ ਆਰਮੀ ਦੇ ਵਿੱਚ ਜੋਬ ਕਰਦਾ, ਸੋ 500 ਰੁਪਏ ਦੀ ਤਾਂ ਆਰਮੀ ਦੀ ਵੀ ਹੁਣ ਗੱਲ ਸੁਣਾਉਣੀ ਤੇ ਭਾਈ ਆ ਹੀ ਗਿਆ ਤੇ। ਹਾਂਜੀ ਅੱਛਾ, ਜਿਹੜਾ ਜਿਹੜਾ ਪੈ ਦੇਣ ਉਹਨਾਂ ਦੀ ਗੱਲ ਉੱਥੇ ਪ੍ਰੋਫੈਸ਼ਨ ਤੇ ਚੱਲੂ, ਤੁਹਾਡਾ ਭਲਾ ਹੋ ਜਾਵੇ। ਇਹ ਮੇਰੇ ਵੀਰ ਦੀ ਸ਼ਕਲ ਤਾਂ ਸੇਮ ਜੱਸੜਨਾ, ਬਿਲਕੁਲ ਮੈਚ ਕਰਦੀ। ਵੇਖੋ ਮੜਾ ਇੱਧਰ ਕਰੋ ਹੱਥ ਸੁਣਾਓ। ਇਹ ਮੇਰਾ ਉਹ ਭਾਜੀ ਕੋਈ ਗੱਲ ਸੁਣਾਉਂਦਾ ਨਹੀਂ ਕਿ ਪੈਸੇ ਦੇ ਨੂੰ ਸਦਿਆ ਲੈ ਲਈਏ ਧੀਰਿਆ, ਮੁੜ ਕੇ ਨਹੀਂ ਦੇਣੇ। ਲੈ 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 ਲੈ, ਮੈਂ ਬੋਲ ਦੇਣੇ ਨਹੀਂ ਯਾਰ, ਇਹਨਾਂ ਕਰ ਲੈਂਦੋ ਇਕੱਠੇ ਮੇਰਾ ਭਰਾ। ਅੱਛਾ ਦਦਾਰ ਦਾ ਪਿੱਛੇ ਨਾਲ ਨਾਲ ਆਪਾਂ ਗੱਲਾਂ ਵੀ ਸੁਣਾਉਣੀਆਂ ਮੇਰੇ ਵੀਰ, ਜਿੰਨੇ ਵੀ ਬੋਰ ਨਹੀਂ ਕਰਨਾ। ਦਦਾਰ ਦਾ ਵਿਆਹ ਤੇ ਇਹਦੇ ਸਹੁਰੇ ਨੇ ਕਹਿਤਾ, ਕਹਿੰਦਾ ਵੀ ਬਰਾਤ 12 ਕੁ ਬੰਦਿਆਂ ਦੀ ਲੈ ਕੇ ਆਇਓ ਤੇ ਇਹ 50-60 ਬੰਦੇ ਲੈ ਗਿਆ, ਇਹਦਾ ਸਾਲਾ ਇਹਨੂੰ ਪੈ ਗਿਆ। ਕਹਿੰਦਾ ਭਾਜੀ ਮੈਂ ਤੁਹਾਨੂੰ ਕਿਹਾ ਸੀ ਬਰਾਤ 12 ਬੰਦਿਆਂ ਦੀ ਲੈ ਕੇ ਆਇਓ, ਆਂਦਾ ਬੰਦੇ 12 ਬਾਕੀ ਚੌਲਾਂ ਹੀ ਆ ਸਾਰੀਆਂ। ਚੇਅਰਮੈਨ ਖਡੂਰ ਸਾਹਿਬ ਤੋਂ ਬਹੁਤ ਸਾਰਾ ਮਾਨਤਾਨ। ਹੁਣ ਇਹਦੀ ਵੀ ਇੱਕ ਅੱਧੀ ਸੁਣਾ ਲੈਂਦੋ, ਇਹਦਾ ਵੱਡਾ ਇਹ ਕਿਤੇ ਨਿੱਕੇ ਦੀ ਗੱਲ ਸੁਣਾਈ, ਹੁਣ ਵੱਡਾ ਵੀ ਪੁਲਿਸ ਸੀ। ਇਹ ਮੇਰਾ ਸਾਰਾ ਟੱਬਰ ਨੋਲ ਦਿੰਦਾ, ਇਹਦਾ ਵੱਡਾ ਵੀ ਪੁਲਿਸ ਸੀਗਾ। ਉਹਨੇ ਨਵੇਂ ਮੁੰਡੇ ਜਿਹੜੇ ਭਰਤੀ ਹੋਏ ਨਿਸ਼ਾਨੇ ਲਾਉਂਦੇ ਆਈਆਂ ਕਰਕੇ ਤੇ ਗਲਤ ਲੱਗ ਜਾਂਦਾ ਹੈ ਤੇ ਸਿਆਣੇ ਬੰਦੇ ਕੋਲ ਰਿਹਾ ਨਹੀਂ ਨਾ ਜਾਂਦਾ, ਆਂਦਾ ਫੜਾ ਇੱਧਰ ਗੰਨ ਕਿੱਧਰ ਲਾਈ ਜਾਂਦੇ ਅਜੇ, ਆਪ ਲਾ ਦੇ ਆਪ ਨੂੰ ਗਲਤੀ ਲਾਤਾ। ਕਹਿੰਦੇ ਭਾਜੀ ਆਪ ਕਿਉਂ ਗਲਤ ਲਾਤਾ ਜੇ? ਆਂਦਾ ਮੈਂ ਥੋੜ੍ਹਾ ਗਲਤ ਲਾਇਆ ਵਾ, ਤੁਹਾਨੂੰ ਦੱਸਣ ਡਿਆ ਵੀ ਤੁਸੀਂ ਇੱਥੇ ਹੀ ਕਿਉਂ ਲਾਉਣ ਡੇ ਜੇ। ਬਹੁਤ ਸੋਹਣਾ, ਤਾੜੀ ਤਾਂ ਲਾਇਓ ਜੇ ਚੰਗੀ ਲੱਗੀ, ਨਹੀਂ ਤਾਂ ਰਹਿਣ ਦਿਓ ਬਾਈ। ਥੈਂਕ ਯੂ ਸੋ ਮਚ। ਅੱਛਾ ਦਦਾਰ, ਆ ਦਦਾਰ ਵੇਖਣ ਨੂੰ ਪਤਲਾ ਜਿਹਾ ਲੱਗਦਾ, ਇਹ ਰੋਟੀਆਂ ਬੜੀਆਂ ਖਾਂਦਾ, ਬੜੀਆਂ ਰੋਟੀਆਂ, ਤੇ ਇੱਕ ਇਹ ਨਾ ਬਾਬਿਆਂ ਨੂੰ ਮੰਨਦਾ ਨਹੀਂ। ਮੈਂ ਇਹਨੂੰ ਇੱਕ ਦਿਨ ਕਿਹਾ, ਮੈਂ ਕਿਹਾ ਆ ਜਾਓ ਉੱਥੇ ਫਲਾਣੀ ਜਗ੍ਹਾ ਦਰਗਾਹ ਤੇ ਮੇਲਾ ਚੱਲੀਏ, ਆਂਦਾ ਮੈਂ ਨਹੀਂ ਬਾਬਿਆਂ ਨੂੰ ਮੰਨਦਾ। ਮੈਂ ਕਿਹਾ ਲੰਗਰ ਲੱਗਾ ਹੀ ਉੱਥੇ, ਆਂਦਾ ਚੱਲ ਚੱਲੀਏ। ਅਸੀਂ ਉੱਥੇ ਚਲੇ ਗਏ, ਇਹ ਗੰਜਰ ਲੰਗਰ 'ਚ ਬਹਿ ਗਿਆ, ਦੇਹ ਫੁਲਕੇ ਨੇ ਫੁਲਕਾ, ਦੇਹ ਫੁਲਕੇ ਇੱਧਰੋਂ ਪਾਪਾ ਵੇ, ਦੇਹ ਫੁਲ 35-40 ਫੁਲਕੇ ਖਾ ਗਿਆ। ਮੈਂ ਕਿਹਾ ਦਦਾਰ ਹੁਣ ਮੰਨਦਾ ਬਾਬੇ ਨੂੰ, ਆਂਦਾ ਨਾ। ਮੈਂ ਕਿਹਾ ਪਰ ਬਾਬਾ ਤੈਨੂੰ ਮੰਨ ਗਿਆ ਹੀ। ਮੈਂ ਵੀ ਇਹ ਟੱਬਰ ਦੀਆਂ ਹੀ ਸੁਣਾਉਣੀਆਂ ਹਟਣਾ, ਮੈਂ ਵੀ ਨਹੀਂ ਜੇ ਨਹੀਂ ਜਿੰਨਾ ਚੜਦਾ। ਇਹਨਾਂ ਦਾ ਤਾਇਆ ਬੜਾ ਮੋਟਾ, ਤਾਇਆ ਬੜਾ ਮੋਟਾ ਤੇ ਸਾਡੇ ਘਰ ਆ ਗਿਆ, ਆਂਦਾ ਕਾਕਾ ਫੁਲਕਾ ਛਕਣਾ। ਮੈਂ ਹੁਣ ਧੀਰਜ ਦਾ ਤਾਇਆ ਰੋਟੀ ਤੇ ਖਵਾਉਣੀ ਹੈ ਤੇ ਮੈਂ ਉਹਦੇ ਸਰੀਰ ਦੇ ਹਿਸਾਬ ਨਾਲ ਵੇਖ ਕਹਿੰਦੇ 21-22 ਫੁਲਕੇ ਇਕੱਠੇ ਹੀ ਰੱਖਦੇ, ਆਂਦਾ ਮੈਂ ਅਲਗਾ ਆ ਤੇ ਮੈਂ ਕੀ ਕਰਨਾ। ਝੋਕ ਉਤਲਾ ਇੱਕ ਬਾਈ ਦੇ ਬਾਈ ਉੱਥੇ ਰਹਿਣ ਦਿਓ, ਐਸੀਆਂ ਐਸੀਆਂ ਗੱਲਾਂ ਕਰਦਾ। ਬਹੁਤ ਸੋਹਣਾ। ਅੱਛਾ ਇੱਧਰ ਆ ਜਾ। ਇੱਕ ਗੱਲ ਹੁਣ, ਇਹ ਨਾ ਫੈਸ਼ਨ ਬੜੇ ਅਜੀਬ ਅਜੀਬ ਕਰਦਾ, ਜੀਨ ਦੇ ਨਾਲ ਕੁੜਤਾ ਪਾਇਆ ਹੁੰਦਾ ਨੇ ਰੋਜ਼ ਹੀ, ਤੇ ਜੀਨ ਦੇ ਨਾਲ ਕੁੜਤਾ ਪਾ ਕੇ ਨਾ ਮੀਆਂਵਣ ਦੀ ਪੰਚਾਇਤ ਵੱਲੋਂ ਧੰਨਵਾਦ ਸਾਰਾ, ਬਹੁਤ ਸਾਰਾ ਮਾਣ। ਇਹਨੇ ਨਾ ਕੁੜਤਾ ਪਾਇਆ ਜੀਨ ਦੇ ਨਾਲ, ਅੰਦਰੋਂ ਕੁੜਤਾ ਟੱਕ ਕੀਤਾ, ਪਿੱਛੋਂ ਬਾਹਰ ਛੱਡਿਆ। ਮੈਂ ਕਿਹਾ ਗੁਰੂਆ ਬੜਾ ਫੈਸ਼ਨ ਕੀਤਾ ਜੀ, ਆਂਦਾ ਫੈਸ਼ਨ ਫੂਸ਼ਨ ਕਹਦਾ ਵੀਰ ਜੀ, ਅੱਗੋਂ ਕੁੜਤਾ ਪਾਟਾ ਪਿੱਛੋਂ ਪੈਂਟ ਪਾਟੀ ਆ, ਬਸ ਕਵਰ ਕੀਤਾ ਆ। ਅੱਛਾ ਇਹਦੀ ਗੱਲ ਸੁਣ ਲਓ, ਇਹ ਪਿੱਛੇ ਜੇ ਬੱਸ 'ਚ ਚੜ੍ਹ ਗਿਆ ਤੇ ਜਨਾਨੀ ਇੱਕ ਨਾਲ ਦੇ ਬੰਨੇ ਖੜੀ, ਇਹ ਥੋੜ੍ਹਾ ਜਿਹਾ ਸ਼ੈਤਾਨੀ ਕਰਨ ਵਾਲਾ ਬੰਦਾ, ਉੱਦਾਂ ਭੋਲਾ ਜਿਹਾ ਲੱਗਦਾ। ਜਨਾਨੀ ਨੇ ਮਾੜਾ ਜਿਹਾ ਮੋਢਾ ਲੱਗ ਗਿਆ, ਜਨਾਨੀ ਕਹਿੰਦੀ ਇਹ ਚੀਜ਼ ਠੀਕ ਨਹੀਂ ਕਰਦੇ ਪਏ, ਕਹਿੰਦਾ ਇੰਨੀ ਭੀੜ ਇਧਰੋਂ ਵਧੀਆ ਹੋਣਾ ਵੀ ਨਹੀਂ ਆ। ਮੈਂ ਇਹਦੇ ਟੱਬਰ ਦੀਆਂ ਸੁਣਾਈ ਜਾਣੀਆਂ, ਇਹਦਾ ਦਾਦਾ, ਮੈਂ ਤੁਹਾਡੇ ਘਰਦਿਆਂ ਦੀ ਥੋੜ੍ਹੀ ਇੱਜ਼ਤ ਕਰਦਾ ਯਾਰ। ਇਹਦਾ ਦਾਦਾ ਨਾ ਆਰਮੀ 'ਚੋਂ ਰਿਟਾਇਰ ਹੋਇਆ, ਪੁਰਾਣਾ ਕਿਤੇ 84-84 ਤੋਂ ਪਹਿਲਾਂ ਦੀ ਗੱਲ, ਉਹਨੂੰ ਕਰਫਿਊ ਲੱਗਦੇ ਹੁੰਦੇ ਸੀ ਕਿ ਪਿੰਡ 'ਚੋਂ ਕਿਸੇ ਨੇ ਬਾਹਰ ਨਹੀਂ ਆਉਣਾ। ਦਾਦੇ ਨੂੰ ਆਦਤ ਸੀਗੀ ਮੰਜੀ ਡਾਹ ਕੇ ਗਲੀ 'ਚ ਬੈਠਾ, ਉਹ ਪੁਲਿਸ ਆਈ ਜਾਂਦੇ, ਬਾਪੂ ਤੈਨੂੰ ਨਹੀਂ ਪਤਾ ਕਰਫਿਊ ਲੱਗਾ ਗਲੀ 'ਚ ਮੰਜੀ ਡਾਹੀ, ਚੱਲ ਥਾਣੇ। ਆਉਂਦਾ ਫਿਰ ਇੱਕੋ ਮਿੰਟ ਖਲੋ ਜਾਓ, ਮੈਨੂੰ ਮੰਜੀ ਅੰਦਰ ਰੱਖ ਲੈਣ ਦਿਓ। ਮੰਜੀ ਅੰਦਰ ਰੱਖਣ ਗਿਆ ਅੰਦਰੋਂ ਗੁੰਡੀ ਲਾ ਲਈ, ਪੁਲਿਸ ਵਾਲੇ ਕਹਿੰਦੇ ਬਾਹਰ ਆਉਂਦਾ, ਮੈਂ ਨਹੀਂ ਆਉਣਾ ਕਰਫਿਊ ਲੱਗਾ। ਬਹੁਤ ਸੋਹਣਾ, ਬਹੁਤ ਵਧੀਆ, ਤੁਸੀਂ ਇੰਨਾ ਰਿਸਪੋਂਸ ਦਿੰਦੇ ਹੋ। ਇੱਥੇ ਬਹੁਤ ਸਾਰੇ ਮੇਰੇ ਕਾਲਜ ਦੇ, ਮੇਰੇ ਪਿੰਡਾਂ ਦੇ ਬਹੁਤ ਸਾਰੇ, ਥੈਂਕ ਯੂ ਸੋ ਮਚ, ਤੁਸੀਂ ਇਹਨਾਂ ਦੋਵਾਂ ਨੂੰ ਸਾਨੂੰ ਪਿਆਰ ਦਿੰਦੇ ਹੋ। ਅਸੀਂ ਹਰ ਵਾਰੀ ਤੁਹਾਡੇ ਪਿਆਰ ਕਰਕੇ ਤੇ ਭਾਜੀ ਹੋਣਾ ਦੀ ਇੱਕ ਮਤਲਬ ਅਸੀਂ ਬਹੁਤ ਸਾਰੇ ਕੰਮ ਲੈਂਦੇ ਹਾਂ ਜੀ। ਥੈਂਕ ਯੂ, ਇੱਧਰ ਜਮ੍ਹਾਂ ਕਰਾਈ ਜਾਓ, ਅੱਧੇ ਅੱਧੇ ਕਰ। ਹਾਂਜੀ ਨਹੀਂ ਅੱਧੇ ਅੱਧੇ ਕਰ ਲੈਣੇ ਬਾਅਦ 'ਚ। ਉਹ ਨਹੀਂ ਭਾਜੀ, ਇੱਕੋ ਜਗ੍ਹਾ ਬੈਂਕ ਸਾਡੀ, ਆਹ ਲਓ ਜੀ, ਲਓ ਭਾਜੀ, ਲਓ ਜੀ, ਲਓ ਜੀ, ਇਹ ਨਵੇਂ ਨੋਟ ਲੱਗਦੇ ਹੀ। ਹਾਂਜੀ ਪੁਰਾਣੇ ਮੋਦੀ ਸਾਹਿਬ ਨੇ, ਹਾਂ ਸੱਚ, ਆ ਨੋਟਾਂ 'ਤੇ ਗੱਲ ਸੁਣਾਉਣ ਲੱਗਾ। ਆ ਵੀ ਨੋਟਾਂ 'ਤੇ ਜਦੋਂ ਨੋਟ ਬੰਦ ਹੋਏ ਨਾ, ਸਾਡੇ ਪਿੰਡੋਂ ਇੱਕ ਮੁੰਡਾ ਕੁੜੀ ਕੱਢ ਕੇ ਲੈ ਗਿਆ, ਤੇਰਾ ਭਰਾ ਕੁੜੀ ਕੱਢ ਕੇ ਲੈ ਗਿਆ। ਜਦੋਂ ਸ਼ਿਮਲੇ ਜਾ ਕੇ ਪਹੁੰਚਿਆ, ਉਹਨੂੰ ਪਤਾ ਲੱਗਾ, ਜਾ ਕੇ ਕੁੜੀ ਨਾਲ ਗੱਲਾਂ ਕੀ ਕਰਦੇ, ਆਉਂਦਾ ਤੇਰੇ ਘਰਦੇ ਵੀ ਨਹੀਂ ਨਾ ਮੰਨਦੇ, ਮੇਰੇ ਵੀ ਨਹੀਂ ਮੰਨਦੇ, ਹੁਣ ਆਪਾਂ ਆ ਗਏ ਨਾ, ਮੈਂ ਨਹੀਂ ਆਪਣੇ ਬਾਪੂ ਦੀ ਮੰਨਦਾ। ਜਦੋਂ ਸ਼ਿਮਲੇ ਪਹੁੰਚਿਆ ਪਤਾ ਨੋਟ ਬੰਦ ਹੋ ਗਏ, ਉਸੇ ਬਾਪੂ ਨੂੰ ਫੋਨ ਲੈ ਕੇ ਆਉਂਦੇ, ਬਾਪੂ ਇੱਥੇ ਨਹੀਂ ਉਹ ਚੱਲਦੇ, ਨਵੇਂ ਕਢਾ ਕੇ ਦੇ ਦੇ, ਇੱਥੇ ਨਹੀਂ ਚੱਲਦੇ, ਮੈਨੂੰ ਤੇਰੀ ਯਾਦ ਆਉਂਦੀ ਹੋ। ਰੱਗਾ ਭਰਵਾਲੀ ਆ, ਬਹੁਤ ਸਾਰਾ ਮਾਨ ਸਨਮਾਨ। ਆਹ ਵੇਖੋ ਪ੍ਰੀਤੋ, ਇਹ ਚੰਡੀਗੜ੍ਹ ਹੋਈ, ਇਹਦੀ ਗੱਲ ਸੁਣਾ ਦੇ ਇੱਕ,
ਸੁਣਿਆ ਕਦੀ? ਇਹਦੀ ਗੱਲ ਸੁਣਾਉਣ ਲੱਗਾ, ਇਹਨਾਂ ਕੋਲ ਪਿੱਛੋਂ ਜੀਨ ਦੀ ਪੈਂਟ ਪਾਉਂਦੀ, ਟੀ ਸ਼ਰਟ ਪਾਉਂਦੀ ਆ ਪ੍ਰੀਤੋ, ਇਹਨੇ ਜੀਨ ਦੀ ਪੈਂਟ ਪਾਈ, ਟੀ ਸ਼ਰਟ ਪਾਈ, ਉਹਨੇ ਤੂੰ ਟੱਕ ਜਿਹੇ ਨਹੀਂ ਲੱਗੇ ਹੁੰਦੇ ਵੀ ਇਸ ਤਰ੍ਹਾਂ, ਅਤੇ ਮੈਂ ਕਿਹਾ ਕੱਪੜੇ ਕਿੱਥੋਂ ਪੜਵਾਏ? ਆਂਦੀ ਬੜੇ ਮੂੰਹ ਤੇਰਾ ਫੈਸ਼ਨ ਆ, ਮੈਂ ਕਿਹਾ ਅੱਛਾ ਆਪੇ ਪੜੋ ਫੈਸ਼ਨ, ਅਸੀਂ ਪਾੜੀ ਪਰਚਾ ਅੱਛਾ। ਬਹੁਤ ਸੋਹਣੀ ਗੱਲ ਸੁਣਾਈ ਆ ਦਦਾਰ ਨੇ। ਅੱਛਾ ਮਤਲਬ ਇਹੋ ਜਿਹੇ ਗੁੱਸੇ, ਇਹੋ ਜਿਹੇ ਨਾ ਪਤਾ ਪਿੱਛੇ ਤੁਸੀਂ ਗਾਣਾ ਸੁਣਿਆ ਨਾ, ਗੱਲਾਂ ਮਿੱਠੀਆਂ, ਸਾਰਿਆਂ ਨੇ ਗਾਣਾ ਸੁਣਿਆ ਸੀਗਾ, ਸੁਣਿਆ ਸੀ ਸਾਰਿਆਂ ਨੇ ਮਨਕੀਰ ਤੌਲਕ ਦਾ। ਉਹ ਜਿਹੜੇ ਵਿਆਹੇ ਬੰਦੇ ਨਾ, ਉਹਨਾਂ ਨੇ ਆਪਣਾ ਹੀ ਗਾਣਾ ਬਣਾਇਆ, ਉਹਨਾਂ ਨੇ ਗੱਲਾਂ ਮਿੱਠੀਆਂ ਨੂੰ ਆਪਣੇ ਹਿਸਾਬ ਨਾਲ ਬਣਾਇਆ। ਕਹਿੰਦਾ ਲਿਖੇ ਸੀ ਸੰਯੋਗ ਸਾਡੇ ਤੇਰੇ ਨਾਲ ਨੀ, ਹੋਰ ਰੋਂਦੇ ਆ ਰਵਾਉਂਦੇ ਲੰਘ ਗਿਆ ਸਾਲ ਨੀ, ਉਹ ਸ਼ਕਲੂ ਵਾ ਤੇਰੀ ਅਮਰੀਸ਼ਪੁਰੀ ਜਿਹੀ, ਪਰ ਅੱਤ ਬੜੀ ਚੱਕੀ ਹੋਈ ਆ, ਉਹ ਵੇਖਣੇ ਨੂੰ ਤੇਰੇ ਵੱਲ ਦਿਲ ਨਾ ਕਰੇ ਨੀ, ਮੈਂ ਤਾਂ ਧੱਕੇ ਨਾਲ ਰੱਖੀ ਹੋਈ ਆ। ਅੱਛਾ ਮੈਨੂੰ ਚੇਤਾ ਗਿਆ, ਮੈਨੂੰ ਚੇਤਾ ਗਿਆ, ਮੈਨੂੰ ਚੇਤਾ ਭੋਜਣਾ, ਇੱਕ ਗਾਣਾ ਮੈਂ ਵੀ ਲਿਖਿਆ, ਉਹ ਪਿੱਛੇ ਜੇ ਗਾਣਾ ਨੀ ਆਇਆ ਦਲੇਰ ਮਿੰਦੀ ਦਾ, ਗੱਡੇ ਤੇ ਨਾ ਚੜ੍ਹਦੀ, ਗੱਡੀਰੇ ਤੇ ਨਾ ਚੜ੍ਹਦੀ, ਛੜਿਆਂ ਦੇ ਟੱਟੂ ਉੱਤੇ ਟੱਪ ਚੜ੍ਹਦੀ, ਐਰਕਾ ਮੈਂ ਲਿਖਿਆ। ਉਹ ਹੁਣ ਇਹ ਵੇਖ ਲਓ ਵੀ ਤੁਸੀਂ ਆਖਣਾ ਗਾਣਾ ਸੇਮ ਹੀ ਆ, ਸੇਮ ਨੀ ਆ ਵੀਰੇ, ਉਹ ਚ ਟੱਟੂ ਜਿੱਡਾ ਹੀ ਚ ਕਾਲਾ ਆ। ਅੱਛਾ ਉਹ ਗਾਣਾ ਵਿੱਚ ਰਹਿ ਗਿਆ, ਇਹਨਾਂ ਨੇ ਆਉਂਦੇ ਸਾਡੀ ਤਾਰੀਫ ਕੀਤੀ ਸੀ, ਹੁਣ ਮੈਂ ਥੋੜ੍ਹੀ ਜਿਹੀ ਕਰੂੰਗਾ। ਇੱਕ ਗੱਲ ਹੋਰ ਵੀ ਇਹਦੇ ਚਾਚੇ ਨੇ ਕੁੱਕਰ ਲਿਆਂਦਾ ਨਵਾਂ, ਤੇ ਪਿੰਡਾਂ 'ਚ ਵਧਾਈ ਦੇਣ ਜਾਂਦੇ ਕੁੱਕਰ ਦੀ ਵੀ, ਤੇ ਮੈਂ ਵਧਾਈ ਦੇਣ ਤੁਰਿਆ ਜਾਵਾਂ, ਉਦੋਂ ਇੱਕ ਮੁੰਡਾ ਭਜਾਇਆ ਜਾਂਦਾ, ਪਤਾ ਲੱਗਾ ਹੀ ਧੀਰਜ ਦੇ ਚਾਚੇ ਤੇਰੇ ਕੁੱਕਰ ਫਟ ਗਿਆ ਰਾਤ ਦਾ। ਮੈਂ ਕਿਹਾ ਬੜੀ ਮਾੜੀ ਗੱਲ ਹੋਈ, ਮੈਂ ਕਿਹਾ ਜਦੋਂ ਸੋਚ ਹੀ ਕਰੋ ਨਾ, ਮੈਂ ਭੋਲਾ ਜਿਹਾ ਮੂੰਹ ਬਣਾ ਕੇ ਲੱਗੇ ਬੈਠਾ, ਮੈਂ ਕਿਹਾ ਚਾਚਾ ਬੜੀ ਮਾੜੀ ਗੱਲ ਹੋਈ, ਕੀ ਬਣ ਗਿਆ ਕੁੱਕਰ ਫਟ ਗਿਆ? ਆਹੋ ਪੁੱਤ ਦਫਾ ਹੋਵੇ ਫਟਣ ਵਾਲਾ ਫਟ ਗਿਆ, ਪਰ ਇੱਕ ਗੱਲ ਦਾ ਫਾਇਦਾ ਵੀ ਹੋਇਆ ਏ। ਮੈਂ ਕਿਹਾ ਫਾਇਦਾ ਕੀ ਹੋਇਆ? ਆਉਂਦਾ ਜਦੋਂ ਕੁੱਕਰ ਫਟਿਆ ਮੈਂ ਘਰੇ ਛੋਲਿਆਂ ਦੀ ਸਬਜ਼ੀ, ਦਫਾ ਹੋਵੇ ਫਟਣ ਵਾਲਾ ਫਟ ਗਿਆ, ਪਰ ਛੋਲਿਆਂ ਦੀ ਸਬਜ਼ੀ ਘਰ ਘਰ ਪਹੁੰਚੀ। ਬਹੁਤ ਸੋਹਣਾ। ਅੱਛਾ ਮੇਰਾ ਵਿੱਚ ਰਹਿ ਗਿਆ ਸੀ ਗਾਣਾ ਯਾਰ ਤੂੰ ਵਿੱਚ ਰਹਿੰਦਾ। ਅੱਛਾ ਇਹਨਾਂ ਨੇ ਸਾਡੀ ਤਾਰੀਫ ਕੀਤੀ ਸੀ, ਮੈਂ ਹੁਣ ਇਹਨਾਂ ਦੀ ਤਾਰੀਫ ਕਰਨ ਲੱਗਾ। ਹੋ ਜੂਆਂ ਵਾਲੇ ਵਾਲ ਫਿਰਦੀ ਸਵਾਰਦੀ, ਉਹ ਖਾ ਕੇ ਕਿਲੋ ਸਾਗ ਤੂੰ ਡਕਾਰ ਮਾਰਦੀ, ਹੋ ਦਸ ਦਸ ਰੋਟੀਆਂ ਚ ਭੇਟ ਜਾਂਦੀਆਂ ਨੀ, ਨਾਲ ਚਟਣੀ ਵੀ ਰੱਖੀ ਹੋਈ ਆ, ਉਹ ਵੇਖਣੇ ਨੂੰ ਤੇਰੇ ਵੱਲ ਦਿਲ ਨਾ ਕਰੇ ਨੀ, ਮੈਂ ਤਾਂ ਧੱਕੇ ਨਾਲ ਰੱਖੀ ਹੋਈ ਆ। ਗਲਾ ਬਹਿ ਗਿਆ, ਥੈਂਕ ਯੂ, ਸੋਰੀ ਸੋਰੀ ਸੋਰੀ। ਇੱਕ ਗੱਲ ਮੈਨੂੰ ਪੁਲਿਸ ਵਾਲਿਆਂ ਦੀ ਹੋਰ ਚੇਤੇ ਗਈ ਯਾਰ, ਮੈਂ ਸੁਣਾ ਹੀ ਦੇਵਾਂ ਉਹਦੇ ਪੁਲਿਸ ਵਾਲੇ ਸੁਣਾ, ਕਹਿੰਦਾ ਪੁਲਿਸ ਵਾਲਿਆਂ ਨੇ ਨਾਕਾ ਲਾਇਆ, ਪੁਲਿਸ ਵਾਲਿਆਂ ਨੇ ਨਾਕਾ ਲਾਇਆ, ਤੇ ਕੋਈ ਗੱਲ ਨੀ ਭਰਾ ਇੱਥੇ ਨਹੀਂ ਆਇਆ, ਲੈ ਜਦੋਂ ਆ ਗਿਆ ਆਪੇ ਆ ਇਹਨਾਂ ਨੇ, ਕਹਿੰਦਾ ਪੁਲਿਸ ਵਾਲੇ ਨਾਕਾ ਲਾਇਆ ਤੇ ਕਿਸੇ ਨੂੰ ਘੇਰ ਲਿਆ, ਕੋਈ ਕਿਲੋ ਭੁੱਕੀ ਫੜੀ ਗਈ, ਤੇ ਤੀਜੇ ਚੌਥੇ ਦਿਨ ਉਹਨੂੰ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕਰਨਾ ਸੀ, ਤੇ ਉੱਥੇ ਪੁਲਿਸ ਵਾਲੇ ਨੇ ਪਾਈਆ ਭੁੱਕੀ ਪੇਸ਼ ਕਰਤੀ, ਕਹਿੰਦੇ ਕੇਸ ਤੇ ਸਵਾ ਕਿਲੋ ਦਾ ਆ, ਕਹਿੰਦਾ ਜਨਾਬ ਇਹੋ ਹੀ ਬਚੀ ਜੇ ਦੋ ਦਿਨ ਹੋਰ ਨਾ ਤਰੀਕ ਪੈਂਦੀ ਇਹ ਵੀ ਖਾਧੀ ਖੁਦੀ ਜਾਣੀ। ਸਿੱਪੀ ਭਾਈ ਥੈਂਕ ਯੂ ਮੇਰੇ ਸਰ, ਸਿੱਪੀ ਭਾਈ ਬਹੁਤ ਨਜ਼ਦੀਕ ਸਾਡੇ ਆ ਗਏ ਨੇ, ਤੇ ਉਹਨਾਂ ਤੋਂ ਪਹਿਲਾਂ ਮੈਂ ਇੱਕ ਗੱਲ ਸੁਣਾਉਣੀ ਆ, ਭੁੱਕੀ ਦੀ ਗੱਲ ਹੋਈ ਸੀਗੀ, ਮੇਰਾ ਇੱਕ ਦੋਸਤ, ਮੈਂ ਅੱਗੇ ਵੀ ਸੁਣਾਉਣਾ, ਮੇਰਾ ਇੱਕ ਦੋਸਤ ਦਾ ਇੰਗਲੈਂਡ ਦਾ ਵੀਜ਼ਾ ਲੱਗ ਗਿਆ, ਇੰਗਲੈਂਡ ਅੰਗਰੇਜ਼ੀ ਅੰਗਰੂਜੀ ਨੂੰ ਆਉਂਦੀ ਨਹੀਂ, ਏਅਰਪੋਰਟ 'ਤੇ ਗਿਆ ਤਾਂ ਦੋ ਨੰਬਰ ਆ ਗਿਆ, ਹੁਣ ਕਿਹਨੂੰ ਪੁੱਛੇ ਵੀ ਕਿੱਥੇ ਦੋ ਨੰਬਰ ਕਰੀਦਾ, ਕੰਜਰ ਦਾ ਪੁੱਤ ਨੇ ਲਿਫਾਫੇ 'ਚ ਹੀ ਕੰਮ ਕਰਤਾ, ਇੰਨੇ ਚਿਰ ਨੂੰ ਫਲਾਈਟ ਦਾ ਟਾਈਮ ਹੋ ਗਿਆ, ਬੰਦੇ ਕਹਿੰਦੇ ਫਲਾਈਟ ਦਾ ਟਾਈਮ ਹੋ ਗਿਆ, ਸਾਲੇ ਨੇ ਲਿਫਾਫਾ ਚੁੱਕਿਆ ਉਦਾਂ ਹੀ ਜਹਾਜ਼ 'ਚ ਬਹਿ ਗਿਆ, ਪਿੱਛੋਂ ਪੁਲਿਸ ਵਾਲੇ ਆਪਣੇ ਪੰਜਾਬ ਪੁਲਿਸ ਦੇ ਰਿਹਾ, ਇਹਨਾਂ ਵੇਖ ਲਿਆ ਕਹਿੰਦਾ ਅੱਛਾ ਸਾਡੇ ਵੇਖਦਿਆਂ ਬਾਹਰ ਸਮੈਕ ਲੈ ਕੇ ਚੱਲਿਆ, ਉਹਨਾਂ ਨੇ ਅਗਲੇ ਏਅਰਪੋਰਟ 'ਤੇ ਫੋਨ ਕਰਤਾ, ਉਹਨੂੰ ਜਾਂਦਿਆਂ ਚੁੱਕਣਾ, ਕਹਿੰਦੇ ਦਰਾਵਾ ਕਿੱਥੋਂ ਆਈ ਆ? ਕਹਿੰਦਾ ਜਨਾਬ ਜਿੱਥੋਂ ਆਉਂਦੀ ਆ, ਉਹਨਾਂ ਤੋੜ ਕੇ ਵਿਖੀ ਨਿਕਲੀ 700 ਗ੍ਰਾਮ, ਕਹਿੰਦਾ ਕਿੰਨੀ ਆਉਣਾ ਜਿੰਨੀ ਆਈ ਆ, ਉਹ ਕਹਿੰਦਾ ਬਾਕੀ ਕਿੱਥੇ ਆਉਣਾ ਜਿੰਨੀ ਆਈ ਲੈਂਦੀ ਕਿ ਬਾਕੀ ਮੈਂ ਕਿਸੇ ਦੀ ਪਾ ਲਿਆਉਂਦਾ, ਉਹ ਇੱਧਰ ਇੰਡੀਆ ਆਇਆ, ਮੈਂ ਉਹਨੂੰ ਪੁੱਛਿਆ ਮੈਂ ਕਿਹਾ ਬਾਹਰ ਕਿੱਦਾਂ ਰਿਹਾ ਤੇਰਾ ਬਾਹਰ ਦਾ ਟੂਰ, ਕਿੰਨਾ ਸਾਲਾ ਸਵਾਹ ਬਾਹਰ ਆ, ਬੰਦੇ ਕੋਲ ਪਾਸਪੋਰਟ ਨਾ ਹੋਵੇ, ਬੰਦੇ ਕੋਲ ਵੀਜ਼ਾ ਨਾ ਹੋਵੇ, ਕਿਲੋ ਪੂਰੀ ਕਰਕੇ ਜਾਓ ਨਹੀਂ ਤਾਂ ਬਹੁਤ ਛੇਤਰ ਫੇਰ ਦੂ। ਬਸ ਬਾਬਾ ਜੀ ਸਮਾਪਤੀ ਕਰੀਏ, ਸਿੱਪੀ ਭਾਈ ਆ ਗਿਆ, ਮੈਂ ਮਾੜਾ ਜਿਹਾ ਹੁਣ ਉਹਨਾਂ ਦੇ ਨਾਲ ਜੀ ਦਦਾਰ ਗਿੱਲ ਮੇਰਾ ਵੀਰ, ਬਹੁਤ ਸਾਰੀਆਂ ਫਿਲਮਾਂ ਕੀਤੀਆਂ, ਤੇ ਆਉਣ ਵਾਲੇ ਟਾਈਮ ਦੇ ਵਿੱਚ 30 ਜੂਨ ਨੂੰ ਮੇਰੀ ਫਿਲਮ ਆ ਰਹੀ ਆ ਦਿਲਪ੍ਰੀਤ ਢਿੱਲੋਂ ਦੇ ਨਾਲ ਗ੍ਰੇਟ ਸਰਦਾਰ, ਤੇ 21 ਜੁਲਾਈ ਨੂੰ ਮੇਰੀ ਫਿਲਮ ਆ ਰਹੀ ਆ ਠੱਗ ਲਾਈਫ, ਜਸ ਬਾਜਵਾ ਤੇ ਹਰੀਸ਼ ਵਰਮਾ ਕਰਮਜੀਤ ਅਨਮੋਲ ਹੋਣਾ ਨਾਲ, ਜਿਹਦੇ ਗ੍ਰੇਟ ਸਰਦਾਰ 'ਚ ਮੈਂ ਤੇ ਦਦਾਰ ਇਕੱਠੇ ਹਾਂ, ਦੋਵਾਂ ਨੇ ਬਹੁਤ ਸੋਹਣੀ ਕਾਮੇਡੀ ਕੀਤੀ ਆ, 30 ਜੂਨ ਨੂੰ ਸਾਰੇ ਜਾਣੇ ਜ਼ਰੂਰ ਦੇਖਣ ਜਾਇਓ, ਦਿਲਪ੍ਰੀਤ ਢਿੱਲੋਂ ਤੁਹਾਡਾ ਆਪਣਾ ਵੀਰ, ਥੈਂਕ ਯੂ ਸੋ ਮੱਚ, ਥੈਂਕ ਯੂ ਸੋ ਮੱਚ, ਥੈਂਕ ਯੂ ਵੀਰੇ, ਥੈਂਕ ਯੂ, ਥੈਂਕ ਯੂ ਪ੍ਰੀਤੋ ਜੀ, ਥੈਂਕ ਯੂ, ਬਹੁਤ ਸਾਰਾ ਧੰਨਵਾਦ।
MLA साहब सरदार मनजीत सिंह जी मन्ना सरदार रणजीत सिंह जी साडे चेयरमैन साहब तो साडे हरजीत भाजी मियांवेंट साहब साडे राणा सेठ जी लाडी वीर जी अमरवीर सारे मेरे वीर जिन्ने साडे इंस्पैक्टर साहब जोरावर भाजी और वीर जी तुहाडे पिंड दी पंचायत आ सारे मोहतबर बंदे आ असीं तां वीरे गुरु की मंडाली तों आवां दूरों पर मैनूं बहुत ज़्यादा प्यार करदे पिछली वारी मैं इत्थे मेला लग गया मेरे को रैड कलर की स्विफ्ट हुंदी सीगी ऐरका इन्हां दी कृपा दे नाल वीरे मेरे को इनोवा गड्डी आ और इन्हां दी बदौलत आ सारी इन्हां दी चढ़दी कला रवे महाराज चढ़दी कला करे वीरे मैं दिलों दुआवां मंगदा इन्हां दे वास्ते हमेशा क्योंकि इन्हां दी जया ते इन्हां दे नाल साडी आ थैंक यू वीरे थैंक यू लव यू इक जोरदार तालियां।